ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਹੀ ਮਾਣਯੋਗ ਅਤੇ ਸਤਿਕਾਰਤ ਸਰੋਤਿਆਂ ਨੂੰ ਪੰਜਾਬੀ ਰੇਡੀਓ USA ਦੀ ਟੀਮ ਅਤੇ ਮੇਰੇ ਰਾਜਕਨਵੀਰ ਸਿੰਘ ਵੱਲੋਂ ਆਪ ਜੀ ਨੂੰ ਬਹੁਤ ਪਿਆਰ ਸਤਿਕਾਰ ਸਹਿਤ ਦੋਨੋਂ ਅੱਜ ਜੋੜ ਕੇ ਨਿੱਘੀ ਜਿਹੀ ਸਤਿ ਸ੍ਰੀ ਅਕਾਲ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸੋ ਤੇ ਪ੍ਰੋਗਰਾਮ ਖਬਰ ਅਤੇ ਨਜ਼ਰ ਦੇ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਪ੍ਰੋਗਰਾਮ ਖਬਰ ਅਤੇ ਨਜ਼ਰ ਦੇ ਵਿੱਚ ਤੁਹਾਡੇ ਲਈ ਪੰਜਾਬ ਭਾਰਤ ਦੀਆਂ ਕੁਝ ਅਹਿਮ ਖਬਰਾਂ ਉਸ 'ਤੇ ਗਹਿਰਾਈ ਤੱਕ ਜਾਣ ਦੀ ਸਾਡੀ ਕੋਸ਼ਿਸ਼ ਹੁੰਦੀ ਹੈ। ਅਤੇ ਸਾਡੇ ਨਾਲ ਜਿਹੜੇ ਅੱਜ ਦੇ ਸ਼ਾਮ ਦੇ ਖਬਰ ਅਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜੁੜ ਚੁੱਕੇ ਨੇ ਪਟਿਆਲਾ ਸਟੂਡੀਓਜ਼ ਤੋਂ ਬਲਤੇਜ ਪੰਨੂ ਜੀ। ਬਲਤੇਜ ਪੰਨੂ ਜੀ, ਨਿੱਘੀ ਜੀ ਆਇਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਹਰਬਾਨੀ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਅੱਜ ਦੇ ਪ੍ਰੋਗਰਾਮ ਖਬਰ ਅਤੇ ਨਜ਼ਰ ਨੂੰ ਸਪੋਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਦੇ ਕੋਲੋਂ ਤੁਸੀਂ ਹਰ ਤਰ੍ਹਾਂ ਦੇ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਦੇ ਬਾਰੇ ਪਤਾ ਕਰਨ ਲਈ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ 408-272-5000। ਇਸ ਦੇ ਨਾਲ ਨਾਲ ਸੁਬੇਦਾਰ ਸੁਰਜੀਤ ਸਿੰਘ ਖੰਗੂੜਾ, ਗੁਰਦੀਪ ਸਿੰਘ ਵਿਰਦੀ, ਇਸ਼ਾਨਜੀਤ ਸਿੰਘ ਕਲੋਟੀ, ਰਿਸ਼ਪਾਲ ਕੌਰ ਪਿੰਡ ਮਲਿਕਪੁਰ ਪੰਜਾਬ ਵਾਲੇ, ਸਤਨਾਮ ਸਿੰਘ ਗਿੱਲ, ਸੁਰਿੰਦਰ ਕੌਰ ਧਾਮੀ, ਮੱਖਣ ਸਿੰਘ ਮਾਨ, ਸੁਰਿੰਦਰ ਸਿੰਘ ਕਾਲੋਂ, ਬਲਦੇਵ ਸਿੰਘ ਧਾਲੀਵਾਲ, ਦਲਬੀਰ ਸਿੰਘ ਗਿੱਲ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਜਾਂ ਕੋਈ ਹੋਰ ਕਾਰੋਬਾਰ ਇਸ ਪ੍ਰੋਗਰਾਮ ਨੂੰ ਸਪੋਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਨੰਬਰ 408-722-4087-22-7698 ਦੇ ਉੱਤੇ। ਗੱਲਬਾਤ ਦਾ ਸਿਲਸਿਲਾ ਬਲਤੇਜ ਬੰਨੂ ਜੀ ਸ਼ੁਰੂ ਕਰੀਏ। ਪੰਜਾਬ ਦੇ ਵਿੱਚ ਪਿਛਲੇ 8 ਸਾਲਾਂ ਦੇ ਵਿੱਚ ਸ਼ਰਾਬ ਦੀ 85% ਵਿਕਰੀ ਵਧੀ। ਬਿਲਕੁਲ ਜੀ, ਐਕਚੁਲੀ ਹਾਈ ਕੋਰਟ ਦੇ ਵਿੱਚ ਜਿਹੜਾ ਇੱਕ L1 ਜਿਹੜਾ ਹੁੰਦਾ ਜੀ, ਜਿਹੜੀ ਹੋਲਸੇਲ ਹੈ ਸ਼ਰਾਬ, ਉਹਦੇ ਕਾਰੋਬਾਰ ਨੂੰ ਲੈ ਕੇ ਇੱਕ ਜਿਹੜੀ PIL ਜਿਹੜੀ ਹੈ ਜੀ ਉਹ ਪਈ ਹੋਈ ਹੈ ਕਿ ਇੱਕ ਬੰਦੇ ਨੂੰ ਇਹ ਸਾਰਾ ਜਿਹੜਾ ਜੀ ਉਹ ਕਿਉਂ ਸੌਂਪ ਦਿੱਤਾ ਗਿਆ ਕਿਸੇ ਇੱਕ ਫਰਮ ਨੂੰ ਜਿਹੜਾ ਜੀ, ਇਹਨੂੰ ਲੈ ਕੇ ਜਿਹੜਾ ਜੀ ਇਹ ਸੁਣਵਾਈ ਚੱਲ ਰਹੀ ਆ। ਔਰ ਜਿਹੜੀ ਸੁਣਵਾਈ ਦੇ ਦੌਰਾਨ ਜਿਹੜੇ ਕੁਛ ਅਹਿਮ ਤੱਥ ਜਿਹੜੇ ਆ ਜੀ ਉਹ ਸਾਹਮਣੇ ਆਏ ਨੇ। ਪਟੀਸ਼ਨਰ ਨੇ ਦਲੀਲ ਇਹ ਦਿੱਤੀ ਹੈ ਕਿ L1 ਲਾਇਸੈਂਸ ਸਿਰਫ ਪੰਜਾਬ ਦੇ ਵਿੱਚ ਸ਼ਰਾਬ ਦੇ ਕਾਰੋਬਾਰ ਦੇ ਇਜ਼ਾਰੇਦਾਰੀ ਪੈਦਾ ਕਰਨ ਦੇ ਵਾਸਤੇ ਬਣਾਇਆ ਗਿਆ। ਹਾਈਕੋਰਟ ਦੇ ਡਿਵੀਜ਼ਨ ਬੈਂਚ ਨੇ ਇਹ ਕਿਹਾ ਕਿ ਤਜਵੀਜ਼ ਨਜਾਇਜ਼ ਤੇ ਬੇਕਾਰ ਹੈ ਕਿਉਂਕਿ ਇਹਦੇ 'ਚ ਉਤਪਾਦਕਾਂ ਜਾਂ ਡਿਸਟਿਲਰੀਜ਼ ਵੱਲੋਂ ਸਹਿਮਤੀ ਪੱਤਰ ਜਾਰੀ ਕਰਨ ਦੇ ਤਰੀਕੇ ਤੇ ਨਿਯਮ ਨਹੀਂ ਦੱਸੇ ਗਏ। ਬੈਂਚ ਨੇ ਇਹ ਵੀ ਸਪਸ਼ਟ ਕੀਤਾ ਕਿ ਧਾਰਾ ਜਿਹੜੀ 2.14 ਦੀ ਉਪਧਾਰਾ ਜਿਹੜੀ ਆ ਉਹਨੂੰ ਚੁਣੌਤੀ ਦਿੱਤੀ ਗਈ ਆ, ਉਹਨੂੰ ਸੂਬਾ ਸਰਕਾਰ ਆਪਣੀ ਆਬਕਾਰੀ ਨੀਤੀ 16-17 ਦੇ ਵਿੱਚ ਸ਼ਾਮਲ ਕਰਨ ਦਾ ਅਖਤਿਆਰ ਜਿਹੜਾ ਉਹ ਰੱਖਦੀ ਸੀਗੀ ਜੀ। ਦੂਜੇ ਪਾਸੇ ਜਿਹੜੀ ਫਿਲਮ ਹੈ ਉਹਦੇ ਕਰਕੇ ਨਸ਼ਿਆਂ ਦੇ ਮਾਮਲੇ ਦਾ ਇਸ ਵੇਲੇ ਪੂਰੇ ਮੁਲਕ ਦੇ ਵਿੱਚ, ਕੱਲ੍ਹ ਵੀ ਗੱਲ ਡਿਟੇਲ ਦੇ ਵਿੱਚ ਕੀਤੀ ਸੀ ਕਿ ਇੰਨਾ ਜਿਹੜਾ ਜੀ ਚੱਲ ਰਿਹਾ, ਚਾਰ ਚੁਫੇਰੇ ਜਿੱਥੇ ਮਰਜ਼ੀ ਤੁਸੀਂ ਜਿਹੜਾ ਜੀ ਉਹ ਕੋਈ ਅਖਬਾਰ ਚੁੱਕ ਲਓ, ਇੱਕ ਅਖਬਾਰ ਇੰਗਲਿਸ਼ ਦੀ ਹੈ ਜੀ ਪ੍ਰਸਿੱਧ, ਉਹਨੇ ਤੁਸੀਂ ਹੈਰਾਨ ਹੋਵੋਗੇ ਜੀ 8 ਮਹੀਨੇ ਲਾਏ ਨੇ ਇਹ ਜਿਹੜੀਆਂ ਸਾਰੀਆਂ ਰਿਪੋਰਟਾਂ ਤਿਆਰ ਕਰਨ ਨੂੰ। ਮਤਲਬ ਕਿ ਇਹ ਅੱਜ ਨਹੀਂ ਇਹ ਵਿਸ਼ਾ ਭੱਗ ਗਿਆ ਕਿ ਫਿਲਮ ਸੈਂਸਰ ਬੋਰਡ ਦੇ ਵਿੱਚ ਫਸੀ ਤੇ ਵਿਸ਼ਾ ਭੱਗ ਗਿਆ। 8 ਮਹੀਨਿਆਂ ਦੀ 3 ਜਿਹੜੇ ਅਹਿਮ ਜਰਨਲਿਸਟ ਨੇ ਜੀ ਉਹਨਾਂ ਨੇ ਜਿਹੜੀਆਂ ਰਿਪੋਰਟਾਂ ਤਿਆਰ ਕੀਤੀਆਂ ਨੇ, ਉਹਨਾਂ ਰਿਪੋਰਟਾਂ ਨੇ ਇੱਕ ਕਿਸਮ ਦੀ ਤਰਥੱਲੀ ਜਿਹੜੀ ਹੈ ਜੀ ਉਹ ਮਚਾ ਦਿੱਤੀ ਹੈ। ਸਰ ਫਿਰ ਥੋੜ੍ਹੀ ਜਿਹੀ ਸਕੂਨ ਵਾਲੀ ਜਿਹੜੀ ਗੱਲ ਹੈ ਨਾ ਜੀ ਉਹ ਇਹ ਜਾਪਦੀ ਹੈ ਕਿ ਚਲੋ ਨੈਸ਼ਨਲ ਲੈਵਲ ਦੇ ਉੱਤੇ ਮੁਲਕ ਦੇ ਵਿੱਚ ਇਹ ਪਤਾ ਤਾਂ ਲੱਗਿਆ ਕਿ ਹਾਲਾਤ ਜਿਹੜੇ ਇੱਥੋਂ ਦੇ ਬਣੇ ਕੀ ਪਏ ਨੇ ਜੀ। ਜਿਹੜੀ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ ਉਹਦੇ ਤਹਿਤ ਜਿਹੜੀ ਜਾਣਕਾਰੀ ਇਕੱਤਰ ਕੀਤੀ ਗਈ ਹੈ ਸਾਰੀ, ਔਰ ਇਹਦੇ ਵਿੱਚ ਇਹ ਤਾਂ ਲੱਗਿਆ ਕਿ ਰਾਜ ਦੇ ਵਿੱਚ ਪਿਛਲੇ 8 ਸਾਲਾਂ ਦੇ ਵਿੱਚ ਸ਼ਰਾਬ ਦੇ ਠੇਕਿਆਂ ਦੀ ਗਿਣਤੀ 50% ਵਧੀ ਹੈ ਜੀ, 50% ਭਾਵ ਦੁੱਗਣੇ ਜਿਹੜੇ ਆ ਜੀ ਉਹ ਆਲਮੋਸਟ ਕਰਤੇ ਗਏ ਆ ਜੀ। ਸਭ ਤੋਂ ਵੱਧ ਜਿਹੜੀ ਖਤਰਨਾਕ ਇਹਦੇ ਵਿੱਚ ਉਹ ਇਹ ਆ ਕਿ ਪੰਜਾਬ ਦੇ ਵਿੱਚ ਸ਼ਰਾਬ ਦੀ ਵਿਕਰੀ 'ਚ 85% ਵਾਧਾ ਹੋਇਆ ਜੀ, 85%। ਇਸ ਵਾਧੇ ਦੇ ਨਾਲ ਸਰਕਾਰ ਦੀ ਕਮਾਈ 170% ਵਧੀ ਹੈ। ਸਰਕਾਰ ਦੀ ਸ਼ਰਾਬ ਦੀ ਵਿਕਰੀ ਤੋਂ 2007-08 ਦੇ ਵਿੱਚ ਜਦੋਂ ਇਹ ਆਈ ਸੀਗੀ ਤਾਂ ਉਦੋਂ ਕਮਾਈ 1675.71 ਕਰੋੜ ਰੁਪਈਏ ਸੀਗੀ ਜੀ, ਤਕਰੀਬਨ 1676 ਕਰੋੜ ਰੁਪਈਆ। 15-16 ਦੇ ਵਿੱਚ ਇਹ ਕਮਾਈ ਜਿਹੜੀ ਆ ਜੀ 4523 ਕਰੋੜ ਰੁਪਈਏ ਜਿਹੜੀ ਆ ਉਹ ਹੋ ਗਈ ਹੈ। ਔਰ ਦੇਸ਼ ਦੇ ਵਿੱਚ ਸਭ ਤੋਂ ਵੱਧ ਸ਼ਰਾਬ ਪੀਣ ਵਾਲੇ ਇਸ ਹਿੱਸੇ ਦੇ ਵਿੱਚ ਰਾਜ ਸਰਕਾਰ ਨੇ 16-17 ਲਈ ਸ਼ਰਾਬ ਦੀ ਖਪਤ ਦਾ ਕੋਟਾ ਜਿਹੜਾ ਵਧਾ ਕੇ ਭਾਰਤ ਦੇ ਵਿੱਚ ਬਣੀ ਵਿਦੇਸ਼ੀ ਸ਼ਰਾਬ ਤੇ ਪੰਜਾਬ ਦੇ ਵਿੱਚ ਬਣੀ ਸ਼ਰਾਬ 35.91 ਕਰੋੜ ਬੋਤਲਾਂ ਦਾ ਤੈਅ ਕੀਤਾ। 7-8 ਦੇ ਵਿੱਚ ਇਹ ਕੋਟਾ 19.92 ਕਰੋੜ ਬੋਤਲਾਂ ਸੀਗੀਆਂ, ਭਾਵ ਕਿ ਇਹਨਾਂ ਜਿਹੜੇ 8 ਸਾਲਾਂ ਦੇ ਵਿੱਚ 19.92 ਕਰੋੜ ਬੋਤਲਾਂ ਤੋਂ ਤਕਰੀਬਨ 20 ਕਰੋੜ ਬੋਤਲਾਂ ਲਾ ਲਓ ਜੀ ਇਹ ਜਿਹੜੇ ਆ ਕੇ 36 ਕਰੋੜ ਬੋਤਲਾਂ ਜਿਹੜੀਆਂ ਜੀ ਉੱਥੇ ਕਰਤਾ ਹੈ। ਰਾਜ ਸਰਕਾਰ ਨੇ ਸਾਲ 16-17 ਲਈ ਬੀਅਰ ਦਾ ਵੱਖਰਾ 3.12 ਕਰੋੜ ਬੋਤਲਾਂ ਦਾ ਕੋਟਾ ਜਿਹੜਾ ਜੀ ਉਹ ਤੈਅ ਕੀਤਾ। ਔਰ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕਿਆਂ ਦੀ ਗਿਣਤੀ ਦੇ ਵਿੱਚ ਅਥਾਹ ਵਾਧਾ ਜਿਹੜਾ ਹੋਇਆ, 8-9 ਦੇ ਵਿੱਚ 6637 ਠੇਕਿਆਂ ਤੋਂ ਵੱਧ ਕੇ ਹੁਣ
9842 ਦੇ ਉੱਤੇ ਜਿਹੜੀ ਆ ਜੀ ਉਹ ਚਲੇ ਗਈ ਆ। ਇਹ ਅੰਕੜੇ ਨੇ, ਇਹ ਤੱਥ ਬੋਲਦੇ ਨੇ, ਪਰ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਜੀ ਉਹ ਇਹ ਆ ਕਿ ਡੋਂਟ ਡੀਫੇਮ ਪੰਜਾਬ। ਇਹ ਅੰਕੜੇ ਜਿਹੜੇ ਆ ਜੀ ਸਰਕਾਰੀ ਤੌਰ ਦੇ ਉੱਤੇ ਰਾਈਟ ਟੂ ਇਨਫੋਰਮੇਸ਼ਨ ਐਕਟ ਤੇ ਜਿਹੜਾ ਜੀ ਤਹਿਤ ਕਢਵਾਏ ਗਏ ਆ, ਕੋਈ ਇਹਨੂੰ ਚੈਲੰਜ ਕਰਕੇ ਦੱਸੇ ਜੀ। ਬਿਲਕੁਲ ਜੀ, ਤਾਂ ਵੀ ਚੱਲੀ ਜਾਂਦਾ ਜੀ ਸਟੋਪ ਡੀਫੇਮਿੰਗ ਵਾਲਾ। ਅਤੇ ਅੱਗੇ ਵੱਧਦੇ ਹਾਂ ਜੀ, ਜਿੱਦਾਂ ਹੁਣ ਤੱਥਾਂ ਦੀ ਗੱਲ ਤੁਸੀਂ ਕੀਤੀ ਆ ਵੀ ਤੱਥ ਬੋਲਦੇ ਆ ਵੀ ਵਾਕਈ ਪੰਜਾਬ ਚਿੱਟੇ ਚ ਉੱਡ ਰਿਹਾ। ਬਿਲਕੁਲ ਜੀ, ਦੇਖੋ ਇਹ ਉਦਾਸ ਕਰ ਦੇਣ ਵਾਲੀਆਂ ਜਿਹੜੀਆਂ ਦੀ ਖਬਰਾਂ ਨੇ, ਕਿਉਂਕਿ ਇਹ ਖਬਰ ਜਿਹੜੀ ਹੈ ਜੀ ਕਦੀ ਵੀ ਇਹੋ ਨਹੀਂ ਹੋ ਸਕਦਾ ਕਿ ਆ ਦੇਖੋ ਜੀ ਹੁਣ ਜਿਹੜੀ ਸਰਕਾਰ ਹੈ ਉਹ ਇਹਦੇ ਵਿੱਚ ਅੜ ਰਹੀ ਹੈ, ਅੜਿੱਕੇ ਆ ਰਹੀ। ਗੱਲ ਤਾਂ ਇਹ ਹੈ ਜੀ ਕਿ ਮਤਲਬ ਪੰਜਾਬ ਤਾਂ ਅਸਲ ਦੇ ਵਿੱਚ ਉੱਡ ਗਿਆ, ਪਰ ਫਿਰ ਗੱਲ ਉੱਥੇ ਹੀ ਜਿਹੜੀ ਆਉਂਦੀ ਹੈ ਜੀ ਕਿ ਜਦੋਂ ਸਮੱਸਿਆ ਵੱਡੀ ਖੜੀ ਹੋ ਜਾਂਦੀ ਆ, ਜੇ ਉਹਦੀ ਗੱਲਬਾਤ ਜਿਹੜੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਇਹ ਕਿਹਾ ਜਾਵੇ ਕਿ ਮਰੀਜ਼ ਮੰਨ ਲਵੇ ਕਿ ਮੈਂ ਬਿਮਾਰ ਹਾਂ, ਫਿਰ ਉਹਦਾ ਇਲਾਜ ਜਿਹੜਾ ਜੀ ਉਹ ਸੰਭਵ ਆ। ਇੱਥੇ ਮੰਨਦਾ ਨਹੀਂ ਮਰੀਜ਼ ਜਿਹੜਾ ਜੀ, ਉਹ ਇਹ ਮੰਨਦਾ ਨੀਗਾ ਕਿ ਮੈਂ ਜਿਹੜਾ ਜੀ ਬਿਮਾਰ ਹਾਂ। ਸਰਕਾਰੀ ਤੌਰ ਦੇ ਉੱਤੇ ਸਰਕਾਰ ਜਿਹੜੀ ਉਹ ਨਹੀਂ ਮੰਨਦੀ। ਸੂਬੇ ਦੇ ਵਿੱਚ ਨਸ਼ਿਆਂ ਖਾਸ ਕਰਕੇ ਚਿੱਟੇ ਦੀ ਜਿਹੜੀ ਸਿਆਸਤ ਆ ਇਸ ਵੇਲੇ ਉਹ ਸਿਖਰ ਦੇ ਉੱਤੇ ਜਿਹੜੀ ਆ ਜੀ, ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਚਿੱਟਾ ਜਿਹੜਾ ਜੀ ਉਹ ਪੰਜਾਬ ਨੂੰ ਸੱਚੀ ਜਿਹੜਾ ਉਡਾ ਰਿਹਾ। ਸੂਬੇ ਵਿੱਚ ਫੀਮ ਤੇ ਭੁੱਕੀ ਤੋਂ ਸ਼ੁਰੂ ਹੋਇਆ ਨਸ਼ੇ ਦਾ ਦੌਰ, ਹੁਣ ਹੈਰੋਇਨ ਤੇ ਚਿੱਟੇ ਤੇ ਆਣ ਖੜਿਆ ਜੀ। ਇਹ ਨਸ਼ੇ ਜਿਹੜੇ ਨੇ ਨੌਜਵਾਨਾਂ ਨੂੰ ਅਪਰਾਧ ਵੱਲ ਧੱਕ ਰਹੇ ਨੇ, ਚਿੱਟੇ ਦੇ ਝੰਬੇ ਨਸ਼ੇੜੀ ਜਿਹੜੇ ਨੇ ਇਸ ਮਹਿੰਗੇ ਕਰਕੇ ਕੰਗਾਲੀ ਵਾਲੇ ਰਾਹ ਤੇ ਪੁੱਜ ਜਾਂਦੇ ਨੇ। ਇਹ ਨਸ਼ਾ ਛਡਾਊ ਸੈਂਟਰਾਂ ਦੇ ਵਿੱਚ ਆਉਣ ਵਾਲੇ ਜਿਹੜੇ ਨੇ ਉਹ ਚਿੱਟੇ ਦੇ ਪੀੜਤ ਆਪ ਦੱਸਦੇ ਨੇ ਜੀ। ਜਿਹੜੀ ਫਿਲਮ ਹੈ ਜੀ ਉਹਨੇ ਨਸ਼ਿਆਂ ਦੇ ਉੱਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਵੇਲੇ ਘਮਸਾਨ ਜਿਹੜਾ ਜੀ ਉਹ ਮਚਾਇਆ ਹੋਇਆ। ਵਿਰੋਧੀ ਧਿਰਾਂ ਇਸ ਫਿਲਮ ਨੂੰ ਪੰਜਾਬ ਦੀ ਸੱਚਾਈ ਵਜੋਂ ਪੇਸ਼ ਕਰ ਰਹੀਆਂ ਨੇ। ਪੰਜਾਬ ਦੇ ਉਪ ਮੁੱਖ ਮੰਤਰੀ ਜਿਹੜੇ ਜੀ ਉਹ ਆਪਣੇ ਭਾਸ਼ਣਾਂ 'ਚ ਕਹਿੰਦੇ ਨੇ ਕਿ ਸੂਬੇ 'ਚ ਨਸ਼ੇ ਵਰਗੀ ਕੋਈ ਸਮੱਸਿਆ ਨਹੀਂ। ਇੱਥੋਂ ਦੇ ਕਈ ਨਸ਼ਾ ਛਡਾਊ ਕੇਂਦਰ ਤੇ ਨਸ਼ਾ ਛਡਾਉਣ ਵਾਲੇ ਮਾਹਰ ਡਾਕਟਰਾਂ ਦੇ ਕੋਲੇ ਚਿੱਟੇ ਤੋਂ ਪੀੜਤ ਜਿਹੜੇ ਆ ਜੀ ਉਹ ਮਰੀਜ਼ ਆ ਰਹੇ ਨੇ। ਓਪੀਡੀ ਦੇ ਵਿੱਚ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਵਾਧਾ ਹੋ ਰਿਹਾ। ਪਹਿਲਾਂ ਸਿਰਫ ਨੌਜਵਾਨ ਮੁੰਡੇ ਆਉਂਦੇ ਸੀ, ਹੁਣ ਔਰਤਾਂ ਜਿਹੜੀਆਂ ਜੀ ਇਸ ਨਸ਼ੇ ਦੀਆਂ ਆਦੀ ਹੋਣ ਦੀ ਸੂਚੀ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ। ਡਾਕਟਰਾਂ ਦਾ ਇਹ ਕਹਿਣਾ ਕਿ ਲੁਧਿਆਣੇ ਦੀਆਂ ਔਰਤਾਂ ਦੀ ਗਿਣਤੀ ਕਾਫੀ ਘੱਟ ਹੈ, ਪਰ ਚੰਡੀਗੜ੍ਹ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਔਰਤਾਂ ਹੈਰੋਇਨ ਤੇ ਚਿੱਟੇ ਦੀਆਂ ਜ਼ਿਆਦਾ ਜਿਹੜੀਆਂ ਜੀ ਉਹ ਆਦੀ ਨੇ ਜੀ। ਲੁਧਿਆਣੇ ਦੇ ਵਿੱਚ ਜਿਹੜੀ ਇੱਕ ਔਰਤ ਇਲਾਜ ਕਰਾਉਣ ਆਉਂਦੀ ਹੈ ਜੀ, ਉਹ ਆਪਣੇ ਜਿਹੜਾ ਲੜਕਾ ਆ ਉਹਦੀ ਕਹਾਣੀ ਜਿਹੜੀ ਆ ਉਹ ਦੱਸਦੀ ਹੈ। ਉਹ ਇਹ ਕਹਿੰਦੀ ਆ ਕਿ ਉਹ ਚਾਹ ਵੇਚਣ ਦਾ ਕੰਮ ਕਰਦੀ ਆ, ਉਹਦਾ 30 ਸਾਲਾਂ ਦਾ ਮੁੰਡਾ ਗਲਤ ਸੰਗਤ ਦੇ ਵਿੱਚ ਜਿਹੜਾ ਜੀ ਉਹ ਪੈ ਗਿਆ, ਉਹਨੂੰ ਕਿਵੇਂ ਰੋਕਿਆ ਜਾਵੇ, ਉਹ ਘਰ ਦਾ ਸਮਾਨ ਵੀ ਜਿਹੜਾ ਜੀ ਬਹੁਤਾ ਵੇਚ ਗਿਆ। ਇਹ ਕਿਸੇ ਔਰਤ ਦੀ ਕਹਾਣੀ ਨਹੀਂ ਜੀ, ਬਾਰ ਬਾਰ ਜਿਹੜੀਆਂ ਕਈ ਘਰਾਂ ਦੀ ਜਿਹੜੀ ਉਹ ਕਹਾਣੀ ਹੈ। ਕੱਲ੍ਹ ਇੱਕ ਜਿਹੜੀ ਔਰਤ ਹੈ ਲੇਡੀ ਨੇ ਜੀ, ਉਹ ਪ੍ਰਸਿੱਧ ਸੋਸ਼ਲ ਵਰਕਰ ਵੀ ਨੇ, ਔਰ ਉਹਨਾਂ ਨੇ ਇੱਕ ਡਾਕੂਮੈਂਟਰੀ ਜਿਹੜੀ ਇਹਨਾਂ ਦੀ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਵਿੱਚ ਜਾਰੀ ਕੀਤੀ। ਇਹਦੇ ਵਿੱਚ ਜਿਹੜੇ ਉਹਨਾਂ ਨੇ ਤਕਰੀਬਨ 250 ਦੇ ਕਰੀਬ ਨੇ ਲੋਕ ਤਰਨ ਤਾਰਨ ਤੇ ਅੰਮ੍ਰਿਤਸਰ ਦੇ, ਜਿਨ੍ਹਾਂ ਦੀ ਇੰਟਰਵਿਊ ਜਿਹੜੀ ਹੈ ਜੀ ਇਸ ਡਾਕੂਮੈਂਟਰੀ ਦੇ ਵਿੱਚ ਉਹਨਾਂ ਨੇ ਪੇਸ਼ ਕੀਤੀ ਹੈ ਜੀ। ਉਹਨਾਂ ਨੇ ਇੱਥੋਂ ਇਹ ਜਿਹੜੇ ਤੱਥ ਨੇ ਜੀ, ਤੱਥਾਂ ਦੇ ਉੱਤੇ ਆਧਾਰਿਤ ਜਿਹੜੀ ਆ ਉਹ ਗੱਲ ਦੱਸੀ ਆ ਕਿ ਤਰਨ ਤਾਰਨ ਅੰਮ੍ਰਿਤਸਰ ਦੇ ਵਿੱਚ 90% ਜਿਹੜੇ ਲੋਕ ਨੇ ਉਹ ਕਿਸੇ ਨਾ ਕਿਸੇ ਨਸ਼ੇ ਤੋਂ ਜਿਹੜਾ ਜੀ ਉਹ ਪੀੜਤ ਨੇ। ਉਹਨੇ ਪ੍ਰੈਸ ਕਲੱਬ ਦੇ ਵਿੱਚ ਇਹ ਵੀ ਜਿਹੜਾ ਜੀ ਚੈਲੰਜ ਕੀਤਾ ਕਿ ਉਹਦੇ ਕੋਲੇ ਸਾਰਾ ਡਾਟਾ ਜਿਹੜਾ ਜੀ ਇਹ ਇਕੱਠਾ ਕੀਤਾ, ਉਹਨੇ ਤਕਰੀਬਨ 2 ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਡਾਕੂਮੈਂਟਰੀ ਜਿਹੜੀ ਆ ਜੀ ਉਹ ਬਣਾਈ ਹੈ। ਔਰ ਇਹਦੇ ਵਿੱਚ ਜੋ ਕੁਛ ਦੱਸਿਆ ਗਿਆ ਜੀ ਕਿ ਪਰਿਵਾਰਾਂ ਦੇ ਹਾਲਾਤ ਜਿਹੜੇ ਜੀ ਇਹੋ ਜਿਹੇ ਹੋ ਗਏ ਕਿ ਵੱਡੇ ਵੱਡੇ ਘਰ ਜਿਹੜੇ ਜੀ, ਮੈਂ ਕਈ ਵਾਰੀ ਉਸ ਚੀਜ਼ ਦਾ ਜ਼ਿਕਰ ਕੀਤਾ ਕਿਉਂਕਿ ਅੱਜ ਤੋਂ 3 ਸਾਲ ਪਹਿਲਾਂ ਜੀ ਜਿਹੜੀ ਇੱਕ ਡਾਕੂਮੈਂਟਰੀ ਉਦੋਂ ਮੈਂ ਬਣਾਈ ਸੀਗੀ ਜੀ ਚਿੱਟੇ ਦਾ ਚਿੱਟਾ ਸੱਚ, ਇਹ ਹੈ ਕਿ ਉਹ 3 ਸਾਲ ਬਾਅਦ ਅੱਜ ਐਗਜੈਕਟਲੀ ਜਿਹੜੀਆਂ ਜੀ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇੱਥੇ ਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਉਹ ਆ ਰਹੀਆਂ ਨੇ। ਮੈਂ ਇਹਦੇ ਵਿੱਚ ਕੋਈ ਪ੍ਰਾਪਤੀ ਨਹੀਂ ਜੀ ਮੰਨਦਾ ਜੀ ਕਿ ਕੋਈ ਪ੍ਰਾਪਤੀ ਹੈ ਕਿ ਉਹ ਪਹਿਲਾਂ ਜਿਹੜੀ ਬਣਾਤੀ ਬਾਅਦ ਦੇ ਵਿੱਚ ਕਿਵੇਂ ਬਣਾਈ, ਪਰ ਦਿਲ ਜਿਹੜਾ ਮਨ ਹੈ ਨਾ ਜੀ ਉਹ ਇਸ ਗੱਲੋਂ ਉਦਾਸ ਹੈ ਕਿ ਇੰਨੇ ਸਾਲਾਂ ਦੇ ਦੌਰਾਨ ਜਿਹੜੀ ਸਿਚੁਏਸ਼ਨ ਸੀ ਉਹ ਹੋਰ ਜ਼ਿਆਦਾ ਜਿਹੜੀ ਜੀ ਉਹ ਨਿਗਰ ਗਈ। ਪਰ ਜਿਹੜੀ ਉਦੋਂ ਵੀ ਦੁੱਖ ਵਾਲੀ ਗੱਲ ਇਹ ਹੈ ਜੀ ਕਿ ਸਰਕਾਰ ਮੰਨੇ ਤੇ ਇਹਦਾ ਕੋਈ ਨਾ ਕੋਈ ਇਲਾਜ ਸੰਭਵ ਹੈ ਜੀ। ਜੀ ਜੀ ਬਿਲਕੁਲ, ਇਹ ਆਈ ਥਿੰਕ ਪੰਨੂ ਜੀ ਵੀ ਇਹ ਚੀਜ਼ ਆਪਾਂ ਅਕਸਰ ਆਮ ਘਰਾਂ ਦੇ ਵਿੱਚ ਵੀ ਦੇਖਦੇ ਹਾਂ, ਕਿਸੇ ਨੂੰ ਬੀਪੀ ਆ ਸ਼ੂਗਰ ਆ ਪਰ ਉਹ ਮੰਨਦਾ ਨਹੀਂ ਮੈਨੂੰ ਬਿਮਾਰੀ ਆ ਅਤੇ ਸੋ ਦਵਾਈ ਨਹੀਂ ਖਾਂਦੇ ਅਤੇ ਬਾਅਦ ਦੇ ਵਿੱਚ ਉਹ ਪ੍ਰੋਬਲਮ ਵੱਧਦੀ ਆ। ਉਸੇ ਤਰੀਕੇ ਦੇ ਨਾਲ ਸਰਕਾਰ ਵੀ ਇਹ ਚੀਜ਼ ਮੰਨਣ ਨੂੰ ਤਿਆਰ ਨਹੀਂ ਆ। ਅਗਲੀ ਜੇ ਆਪਾਂ ਗੱਲ ਕਰੀਏ ਨਸ਼ੇ ਦੇ ਨਾਲ ਹੀ ਸੰਬੰਧਿਤ, ਉੜਤਾ ਪੰਜਾਬ ਮੂਵੀ ਨੂੰ ਲੈ ਕੇ ਕੈਪਟਨ ਉਹਨਾਂ ਨੇ ਆਖਿਆ ਵੀ ਜੇ ਉਹ ਅਨਸੈਂਸਰਡ ਮੂਵੀ ਉਹਨਾਂ ਨੂੰ ਦਿੰਦੇ ਨੇ ਉਹਨਾਂ ਦੇ ਜਿਹੜੇ ਨਿਰਮਾਤਾ, ਤਾਂ ਉਹ ਮਜੀਠੇ ਹਲਕੇ ਦੇ ਵਿੱਚ ਦਿਖਾਉਣ ਨੂੰ ਤਿਆਰ ਨੇ।
ਐਕਚੁਅਲੀ ਜੀ ਜਿਹੜੀਆਂ ਇਸ ਮੂਵੀ ਦੇ ਸੰਬੰਧ ਦੇ ਵਿੱਚ ਡਿਵੈਲਪਮੈਂਟਸ ਕੁਝ ਹੋਈਆਂ ਨੇ ਮੈਂ ਉਹ ਵੀ ਸਰੋਤਿਆਂ ਦੇ ਵਾਸਤੇ ਨਾਲ ਸ਼ੇਅਰ ਕਰ ਦਿੰਦੀ। ਇੱਕ ਤਾਂ ਸ਼ਿਆਮ ਬੈਨੇਗਲ ਨੂੰ ਇਹ ਮੂਵੀ ਵਿਖਾਈ ਗਈ ਸੀ। ਸ਼ਿਆਮ ਬੈਨੇਗਲ ਬੜੀ ਇੱਕ ਨਾਮਵਰ ਹਸਤੀ ਨੇ ਜੀ ਫਿਲਮ ਇੰਡਸਟਰੀ ਦੀ, ਔਰ ਉਹਨਾਂ ਨੇ ਇਸ ਫਿਲਮ ਨੂੰ ਵੇਖ ਕੇ ਇਹ ਗੱਲ ਕਹੀ ਆ ਕਿ ਫਿਲਮ ਬਹੁਤ ਵਧੀਆ ਜਿਹੜੀ ਹੈ ਜੀ ਉਹ ਬਣਾਈ ਹੈ। ਉਹਨਾਂ ਨੇ ਕਿਹਾ ਕਿ ਰਾਜ ਦੀ ਅਸਲ ਸਮੱਸਿਆ ਇਹਦੇ ਵਿੱਚ ਜਿਹੜੀ ਹੈ ਜੀ ਵਿਖਾਈ ਗਈ ਆ। ਉਹਨਾਂ ਨੇ ਕਿਹਾ ਪੰਜਾਬ ਨੂੰ ਕਿਤੇ ਨਹੀਂ ਮਾੜਾ ਵਿਖਾਇਆ, ਇਹਦੇ ਤਾਂ ਸਮੱਸਿਆ ਦੀ ਗੱਲ ਜਿਹੜੀ ਹੈ ਜੀ ਉਹ ਕੀਤੀ ਗਈ ਹੈ। ਔਰ ਪ੍ਰਧਾਨ ਮੰਤਰੀ ਦੀ ਜਿਹੜੀ ਚਮਚਾਗਰੀ ਕਰਨ ਦੇ ਵਿੱਚ ਮਸ਼ਹੂਰ ਜਿਹੜੇ ਅਦਾਕਾਰ ਨੇ ਅਨੁਪਮ ਖੇਰ, ਉਹ ਵੀ ਹੁਣ ਇਸ ਮੂਵੀ ਦੇ ਹੱਕ ਦੇ ਵਿੱਚ ਜਿਹੜਾ ਆ ਗਏ ਨੇ। ਹਾਈ ਕੋਰਟ ਜਿਹੜਾ ਜੀ ਉਹਨੇ ਸੈਂਸਰ ਬੋਰਡ ਤੋਂ ਸਪਸ਼ਟੀਕਰਨ ਮੰਗਿਆ। ਦੇਰ ਰਾਤ ਹੁੰਦਿਆਂ ਹੁੰਦਿਆਂ ਜਿਹੜਾ ਜੀ ਸੈਂਸਰ ਬੋਰਡ ਨੇ ਕਿਹਾ ਜੀ ਅਸੀਂ ਇਹ ਸਰਟੀਫਿਕੇਟ ਜਿਹੜਾ ਜੀ ਉਹ ਜਾਰੀ ਕਰਤਾ ਫਿਲਮ ਨੂੰ, ਕੱਟ ਜਿਹੜੇ ਇਹਨਾਂ ਜੀ ਉਹਦੇ ਉੱਤੇ ਜਿਹੜੀ ਆ ਹਾਈ ਕੋਰਟ ਦੇ ਵਿੱਚ ਗਈ ਹੋਈ ਆ ਇਹ ਫਿਲਮ, ਇਹਦੇ ਉੱਤੇ ਸੁਣਵਾਈ ਜਾਰੀ ਆ। ਕੱਲ ਹਾਈ ਕੋਰਟ ਨੇ ਸੈਂਸਰ ਬੋਰਡ ਦੇ ਵਕੀਲਾਂ ਦੀ ਬਹੁਤ ਖਿਚਾਈ ਜਿਹੜੀ ਹੈ ਜੀ ਉਹ ਕੀਤੀ ਹੈ ਕਿ ਇਹ ਤੁਸੀਂ ਰੌਲਾ ਕਿਸ ਚੀਜ਼ ਦਾ ਪਾ ਕੇ ਬਹਿ ਗਏ ਹੋ। ਅੱਜ ਇਹਦੇ ਉੱਤੇ ਅਹਿਮ ਫੈਸਲਾ ਜਿਹੜਾ ਜੀ ਉਹ ਆ ਸਕਦਾ। ਜੇ ਅੱਜ ਇਹਦੇ ਉੱਤੇ ਫੈਸਲਾ ਨਹੀਂ ਆਉਂਦਾ, ਕੱਲ ਨੂੰ ਦੋ ਦਿਨ ਜਿਹੜੀ ਜੀ ਕੱਲ ਪਰਸੋਂ ਫਿਰ ਜਿਹੜੀ ਆ ਉਹ ਹਾਈ ਕੋਰਟ ਬੰਦ ਹੋਊਗੀ ਤੇ ਜਿਹੜੀ ਹੈ ਜੀ ਫਿਲਮ ਲਮਕਣ ਦੇ ਆਸਾਰ ਜਿਹੜੇ ਪੈਦਾ ਹੋ ਸਕਦੇ ਨੇ। ਪਰ ਜਿਵੇਂ ਫਿਲਮ ਇੰਡਸਟਰੀ ਸਮੁੱਚੀ ਜਿਹੜੀ ਹੈ ਜੀ ਉਹ ਪਿੱਠ ਦੇ ਉੱਤੇ ਖੜ ਗਈ ਆ ਇਸ ਫਿਲਮ ਦੇ ਆ ਕੇ, ਇੱਕ ਬਹੁਤ ਵੱਡਾ ਥਰੈਟ ਜਿਹੜਾ ਜੀ ਉਹ ਕੇਂਦਰ ਦੀ ਸਰਕਾਰ ਦੇ ਵਾਸਤੇ ਵੀ ਬਣ ਗਿਆ ਇਸ ਮੁੱਦੇ ਦੇ ਉੱਤੇ, ਕਿਉਂਕਿ ਇਹਦੇ ਵਿਰੋਧ ਦੇ ਵਿੱਚ ਹੁਣ ਮੂਵੀ ਦੇ ਵਿਰੋਧ ਦੇ ਵਿੱਚ ਸਾਰਿਆਂ ਨੇ ਆਪਣੀਆਂ ਸੁਰਾਂ ਜਿਹੜੀਆਂ ਜੀ ਉਹ ਨੀਵੀਆਂ ਕਰ ਲਈਆਂ ਨੇ। ਬੇਸ਼ੱਕ ਜਿਹੜੇ ਡਿਪਟੀ ਮੁੱਖ ਮੰਤਰੀ ਇੱਥੇ ਨਹੀਂ ਹੈਗੇ, ਉਹ 19 ਤੱਕ ਬਾਹਰ ਗਏ ਹੋਏ ਨੇ, ਪਰ ਉਹਨਾਂ ਦਾ ਜਿਹੜਾ ਬਿਆਨ ਜਿਹੜਾ ਲਿਖਤੀ ਰੂਪ ਦੇ ਵਿੱਚ ਆਇਆ ਉਹਦੇ 'ਚ ਉਹਨਾਂ ਨੇ ਕਿਹਾ ਅਸੀਂ ਤਾਂ ਕਿਤੇ ਵਿਰੋਧ ਹੀ ਨਹੀਂ ਕੀਤਾ ਫਿਲਮ ਦਾ, ਅਸੀਂ ਤਾਂ ਇਹਨੂੰ ਕਿਤੇ ਰੋਕਣ ਦੀ ਗੱਲ ਜਿਹੜੀ ਨਹੀਂ ਕੀਤੀ। ਦੂਜੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਕ ਹੋਰ ਨਵੀਂ ਗੱਲ ਜਿਹੜੀ ਜੀ ਕਰਤੀ, ਉਹ ਕਹਿੰਦੇ ਇਹ ਜਿਹੜੀ ਫਿਲਮ ਆ ਇਹਦੇ ਪ੍ਰੋਡਿਊਸਰ ਡਾਇਰੈਕਟਰ ਮੈਨੂੰ ਦੇ ਦੇਣ ਅਨਸੈਂਸਰਡ, ਤੇ ਮੈਂ ਇਹ ਫਿਲਮ ਜਿਹੜੀ ਆ ਜੀ ਮਜੀਠੇ ਦੇ ਵਿੱਚ ਵਿਖਾਉਣੀ ਆ। ਉਹ ਕਹਿੰਦੇ ਆ ਕਿ ਮੈਕਸੀਕੋ ਦੇ ਵਾਂਗ ਮਜੀਠਾ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਨਸ਼ੇ ਦੇ ਵਪਾਰ ਦਾ ਕੇਂਦਰ ਜਿਹੜਾ ਜੀ ਉਹ ਬਣ ਚੁੱਕਿਆ। ਹੁਣ ਜਿਹੜਾ ਪ੍ਰੋਡਿਊਸਰ ਡਾਇਰੈਕਟਰ ਆ ਜੀ ਉਹ ਇੱਦਾਂ ਮੁਫਤੋ ਮੁਫਤੀ ਜਿਹੜੀ ਜੀ ਅਨਸੈਂਸਰਡ ਫਿਲਮ ਜਿਹੜੀ ਉਹ ਕਿਵੇਂ ਦੇ ਦੂਗਾ। ਇੱਕ ਦੂਜੀ ਗੱਲ ਕੈਪਟਨ ਅਮਰਿੰਦਰ ਸਿੰਘ ਜੀ ਕਹਿੰਦੇ ਕਿ ਜਿਹੜੀ ਕਾਨੂੰਨ ਦੇ ਮੁਤਾਬਕ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪਊਗਾ ਇਸ ਚੀਜ਼ ਦਾ, ਉਹ ਕਰਨ ਦੇ ਵਾਸਤੇ ਤਿਆਰ ਨੇ। ਨਿਰੋਲ ਸਿਆਸਤ ਹੈ ਜੀ ਇਹ, ਹੋਰ ਇਦੋਂ ਵੱਧ ਕੁਛ ਨਹੀਂ, ਕਿਉਂਕਿ ਕਾਨੂੰਨ ਗੱਲ ਜਿਹੜੀ ਇਹਨਾਂ ਦੀ ਉਹ ਕਰਨੀ ਚਾਹੀਦੀ ਹੈ, ਗੈਰ ਕਾਨੂੰਨੀ ਗੱਲ ਵੀ ਆਈ ਤੇ ਮੈਂ ਕਾਨੂੰਨ ਤੋੜੂੰਗਾ, ਤੇ ਜੇ ਮੇਰੇ ਉੱਤੇ ਕੋਈ ਆਊਗੀ ਮੁਸ਼ਕਲ ਤੇ ਕੱਲ ਮੈਂ ਜਿਹੜਾ ਜੀ ਉਹਨੂੰ ਝੱਲਣ ਦੇ ਵਾਸਤੇ ਤਿਆਰ ਹੈ। ਆਈ ਥਿੰਕ ਕੈਪਟਨ ਅਮਰਿੰਦਰ ਸਿੰਘ ਹੋਰ ਇੱਕ ਬਹੁਤ ਜ਼ਿੰਮੇਵਾਰ ਵਿਅਕਤੀ ਨੇ, ਉਹ ਜ਼ਿੰਮੇਵਾਰ ਅਹੁਦੇ ਦੇ ਉੱਤੇ ਜਿਹੜਾ ਜੀ ਉਹ ਬੈਠੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਅਨਸੈਂਸਰਡ ਜਾਂ ਗੈਰ ਕਾਨੂੰਨੀ ਗੱਲ ਹੈ ਨਾ ਜੀ ਉਹ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਹੁੰਦਾ ਫਿਰ ਤੁਸੀਂ ਇੱਕ ਕਿਸਮ ਦੇ ਨਾਲ ਉਕਸਾ ਰਹੇ ਹੋ ਕੁਝ ਲੋਕਾਂ ਨੂੰ ਕਿ ਕਾਨੂੰਨ ਆਪਣੇ ਹੱਥ ਦੇ ਵਿੱਚ ਜਿਹੜਾ ਜੀ ਉਹ ਲੈ ਲਓ। ਆਈ ਥਿੰਕ ਲੈਟ ਕੋਰਟ ਡਿਸਾਈਡ, ਤੇ ਜਿਹੜਾ ਸੈਂਸਰ ਬੋਰਡ ਆ ਜੀ ਉਹਨੂੰ ਕਿਹੋ ਜਿਹਾ ਜਿਹੜੀ ਡਾਇਰੈਕਸ਼ਨ ਹੈ ਉਹ ਦਿੰਦੀ ਆ ਹਾਈ ਕੋਰਟ, ਇਹ ਵੀ ਉਡੀਕ ਜਿਹੜੀ ਆ ਉਹ ਕਰਨੀ ਚਾਹੀਦੀ ਹੈ ਜੀ। ਜੀ ਜੀ ਅਗਲੀ ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੀ ਦੁਆਬੇ ਦੇ ਵਿੱਚ ਫੁੱਟ ਵੱਧ ਰਹੀ ਆ ਜੀ, ਇਹ ਜਿਹੜੀ ਫੁੱਟ ਆ ਵੈਸੇ ਆਪਾਂ ਕਈ ਵਾਰੀ ਜਿਹੜੀ ਹੈ ਜੀ ਉਹ ਦੋ ਤਿੰਨ ਵਾਰੀ ਜਿਹੜੀ ਸਾਂਝੀ ਕੀਤੀ ਆ। ਸ਼ੁਰੂ ਹੋਈ ਸਰਵਣ ਸਿੰਘ ਫਲੌਰ ਹੋਰਾਂ ਤੋਂ, ਜਿਹੜਾ ਉਹਨਾਂ ਦਾ ਮੁੰਡਾ ਜੀ ਉਹਦੇ ਵੱਲੋਂ ਇੱਕ ਜਿਹੜੀ ਸਾਈਨ ਕਰਾਉਣ ਦੀ ਮੁਹਿੰਮ ਆ ਉਹ ਚਲਾਈ ਗਈ ਆ ਕੁਹਾੜ ਦੇ ਖਿਲਾਫ, ਅਜੀਤ ਸਿੰਘ ਕੁਹਾੜ ਜਿਹੜੇ ਕਿ ਟਰਾਂਸਪੋਰਟ ਮੰਤਰੀ ਨੇ ਪੰਜਾਬ ਦੇ। ਔਰ ਇਸ ਤੋਂ ਇਲਾਵਾ ਹੁਣ ਜਿਹੜੀ ਦੁਆਬੇ ਦੇ ਵਿੱਚ ਫੁੱਟ ਹੈ ਉਹ ਕਈ ਜਗ੍ਹਾ ਤੋਂ ਜਿਹੜੀ ਹੈ ਜੀ ਉਹ ਸਾਹਮਣੇ ਆ ਰਹੀ ਹੈ। ਜਲੰਧਰ ਛਾਉਣੀ ਦੇ ਵਿਧਾਇਕ ਪ੍ਰਗਟ ਸਿੰਘ ਦੀ ਜਿਹੜੀ ਹੈ ਜੀ ਉਹ ਵੀ ਸਭ ਨੂੰ ਪਤਾ ਹੈ ਕਿ ਉਹਦੀ ਨਾਰਾਜ਼ਗੀ ਜਿਹੜੀ ਹੈ ਜੀ ਉਹ ਸਰਕਾਰ ਦੇ ਨਾਲ ਹੈ, ਤੇ ਉਹਨਾਂ ਦੀ ਬੋਲਚਾਲ ਜਿਹੜੀ ਹੈ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਦੇ ਨਾਲ 2.5 ਮਹੀਨਿਆਂ ਤੋਂ ਜਿਹੜੀ ਹੈ ਜੀ ਉਹ ਬੰਦ ਹੈ। ਉਹ ਕੋਈ ਬੋਲਚਾਲ ਜਿਹੜੀ ਨਹੀਂ ਕਰ ਰਹੇ, ਨਾ ਕਿਸੇ ਸਮਾਗਮ ਦੇ ਉੱਤੇ ਜਿਹੜਾ ਉਹ ਜਾ ਰਹੇ ਨੇ। ਉਹਨਾਂ ਨੂੰ ਜਿਹੜੇ ਸਰਕਲ ਪ੍ਰਧਾਨ ਜਿਹੜੇ ਲਾਏ ਗਏ ਨੇ ਹਲਕੇ ਦੇ ਵਿੱਚ ਉਹ ਪ੍ਰਗਟ ਸਿੰਘ ਦੀ ਸਲਾਹ ਤੋਂ ਬਿਨਾਂ ਹੀ ਜਿਹੜਾ ਜੀ ਉਹ ਬਣਾ ਦਿੱਤੇ ਗਏ ਨੇ। ਪ੍ਰਗਟ ਸਿੰਘ ਨੇ ਹਾਲ ਦੀ ਘੜੀ ਇਹਦੀ ਜਿਹੜੀ ਉਹ ਚੁੱਪ ਧਾਰੀ ਹੋਈ ਹੈ, ਪਰ ਇਹ ਪਤਾ ਲੱਗ ਰਿਹਾ ਜੀ ਕਿ ਉਹਦੀ ਅੰਦਰ ਖਾਤੇ ਜਿਹੜੀ ਪ੍ਰਗਟ ਸਿੰਘ ਹੋਰਾਂ ਦੀ ਗੱਲਬਾਤ ਹੈ ਉਹ ਝਾੜੂ ਵਾਲਿਆਂ ਨਾਲ ਹੋਈ ਹੈ ਜੀ। ਉਹ ਵੀ ਕਿਸੇ ਟਾਈਮ ਜਿਹੜਾ ਜੀ ਇਹ ਧਮਾਕਾ ਇੱਥੇ ਕਰ ਸਕਦੇ ਨੇ। ਔਰ ਇਹ ਵੀ ਪਤਾ ਲੱਗਿਆ ਜੀ ਕਿ ਜਿਹੜਾ ਪਵਨ ਕੁਮਾਰ ਟੀਨੂ ਹੈ
ਉਹਦੀ ਵੀ ਕਸੂਤੀ ਜਿਹੜੀ ਸਥਿਤੀ ਬਣੀ ਹੈ ਕਿ ਉਹਦੇ ਵੱਲੋਂ ਨਗਰ ਕੌਂਸਲ ਆਦਮਪੁਰ ਦੇ ਬਣਾਏ ਪ੍ਰਧਾਨ ਜਿਹੜਾ ਪਵਿੱਤਰ ਸਿੰਘ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਤੇ ਵਿਰੋਧੀ ਧੜੇ ਦੇ ਨਾਲ ਜਿਹੜਾ ਉਹ ਜਾ ਕੇ ਉਹਨੇ ਮੀਟਿੰਗ ਜਿਹੜੀ ਹੈ ਉਹ ਕਰ ਲਈ ਹੈ। ਹਲਕਾ ਨਕੋਦਰ ਤੋਂ ਮੁੱਖ ਸੰਸਦੀ ਸਕੱਤਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਪਹਿਲਾਂ ਹੀ ਅਜੀਤ ਸਿੰਘ ਕੁਹਾੜ ਦੇ ਨਾਲ ਜਿਹੜਾ ਉਹ 57 ਚੱਲਣ ਡਈ ਆ, ਉਹ ਕਹਿੰਦਾ ਕਿ ਮੇਰੇ ਹਲਕੇ ਦੇ ਵਿੱਚ ਆ ਕੇ ਜਿਹੜਾ ਇਹ ਦਖਲ ਅੰਦਾਜ਼ੀ ਕਰਦੇ ਨੇ। ਉੱਧਰ ਅਕਾਲੀ ਦਲ ਦੀ ਜਿਹੜੀ ਮੁਸ਼ਕਲ ਹੈ ਉਹ ਥੋੜੀ ਹੋਰ ਇਸ ਪੱਖੋਂ ਜਿਹੜੀ ਵੱਧ ਗਈ ਹੈ ਕਿ ਇੱਕ ਟਕਸਾਲੀ ਆਗੂ ਨੇ ਜੀ ਜਥੇਦਾਰ ਸ਼ਿੰਗਾਰਾ ਸਿੰਘ ਲੋਹੀਆ ਜੀ ਜੀ ਉਹਨੇ ਪਾਰਟੀ ਦੇ ਪ੍ਰਧਾਨ ਨੂੰ ਜਿਹੜਾ ਇਹ ਕਿਹਾ ਕਿ ਅਜੀਤ ਸਿੰਘ ਕੁਹਾੜ ਜਿਹੜੇ ਉਹ ਗਲਤ ਪ੍ਰਚਾਰ ਉਹਨਾਂ ਦੇ ਖਿਲਾਫ਼ ਜਿਹੜਾ ਉਹ ਕਰ ਰਿਹਾ। ਉਹਨੇ ਪ੍ਰੈਸ ਕਾਨਫਰੰਸ ਜਿਹੜੀ ਲਾ ਕੇ ਉਹਦੇ ਵਿੱਚ ਇਹ ਗੱਲ ਆਖੀ ਆ ਕਿ ਮੈਨੂੰ ਜਿਹੜਾ ਹਲਕੇ ਦੇ ਵਿੱਚ ਬਦਨਾਮ ਅਜੀਤ ਸਿੰਘ ਕੁਹਾੜ ਹੋਰੀ ਕਰ ਰਹੇ ਨੇ। ਸੋ ਦੁਆਬੇ ਦੇ ਵਿੱਚ ਕੁਹਾੜ ਹੀ ਜਿਹੜਾ ਉਹਨਾਂ ਦਾ ਕੁਹਾੜਾ ਹੀ ਚੱਲੀ ਜਾਂਦਾ, ਚਾਤ ਫਿਰੇ ਸਾਰੇ ਉਹਨਾਂ ਦੇ ਜਿਹੜਾ ਉਹ ਵਿਰੋਧ ਦੇ ਵਿੱਚ ਬੋਲੀ ਜਾਂਦੇ ਨੇ, ਪਰ ਉਹਦੇ ਉੱਤੇ ਕੋਈ ਐਕਸ਼ਨ ਜਿਹੜਾ ਉਹ ਪਾਰਟੀ ਨੇ ਨਹੀਂ ਲਿਆ। ਇਹ ਕਿਹਾ ਜਾ ਰਿਹਾ ਕਿ ਦੁਆਬੇ ਦੇ ਵਿੱਚ ਅਕਾਲੀ ਦਲ ਵਿੱਚ ਜਿਹੜੀ ਪਈ ਹੋਈ ਫੁੱਟ ਹੈ ਉਹ ਕਿਸੇ ਟਾਈਮ ਵੀ ਜਿਹੜੀ ਉਹ ਸਾਹਮਣੇ ਆ ਸਕਦੀ ਹੈ ਵੱਡੇ ਰੂਪ ਦੇ ਵਿੱਚ। ਜੀ ਜੀ, ਤੇ ਇਹ ਤਾਂ ਅਕਾਲੀ ਦਲ ਦੀ ਫੁੱਟ ਸੀਗੀ। ਜੇ ਆਪਾਂ ਗੱਲ ਕਰੀਏ ਵੀ ਕਾਂਗਰਸ ਦੇ ਵਿੱਚ ਵੀ ਫੁੱਟ ਕਿਤੇ ਨਾ ਕਿਤੇ ਆਉਂਦੀ ਜਾਂਦੀ ਰਹਿੰਦੀ ਆ, ਇੱਧਰ ਨੂੰ ਸ਼ਾਇਦ ਇਸ਼ਾਰਾ ਹੀ ਹੋ ਰਿਹਾ ਵੀ ਸੁਨੀਲ ਜਾਖੜ ਹੁਣਾਂ ਨੇ ਕੈਪਟਨ ਤੇ ਤਵਾ ਲਾਇਆ। ਐਕਚੁਲੀ ਬਿਲਕੁਲ ਜੀ, ਇਹ ਜਿਹੜੇ ਸੁਨੀਲ ਜਾਖੜ ਹੋਰੀ ਨੇ ਪਿਛਲੇ ਦਿਨਾਂ ਤੋਂ ਨਾਰਾਜ਼ ਨੇ ਜੀ। ਉਹਨਾਂ ਦੀ ਜਿਹੜੀ ਨਾਰਾਜ਼ਗੀ ਦਾ ਅਸਲ ਕਾਰਨ ਜਿਹੜਾ ਇਹ ਆ ਕਿ ਜਦੋਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਲਾਇਆ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ, ਸਮਝੌਤਾ ਜਿਹੜਾ ਕਿਤੇ ਹੋਇਆ ਸੀਗਾ ਕਿ ਸੁਨੀਲ ਜਾਖੜ ਹੋਰਾਂ ਨੂੰ ਉਹ ਰਾਜ ਸਭਾ ਦੇ ਵਿੱਚ ਭੇਜਣ ਦੇ ਵਾਸਤੇ ਲਾਮਬੰਦੀ ਕਰਨਗੇ। ਹੁਣ ਕੈਪਟਨ ਹੋਰਾਂ ਨੇ ਕਹਿੰਦੇ ਜੀ ਅੰਦਰ ਖਾਤੇ ਇਹ ਕਹਿਤਾ ਵੀ ਭਾਈ ਮੈਂ ਤਾਂ ਤੇਰਾ ਨਾਮ ਭੇਜਿਆ ਸੀ, ਹੁਣ ਜਿਹੜੀ ਹਾਈ ਕਮਾਂਡ ਆ ਉਹਨੇ ਮੰਨੇ ਨੀ। ਪਹਿਲਾਂ ਜਿਹੜੇ ਸੀਗੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਰਾਜ ਸਭਾ ਲਈ ਜਦੋਂ ਭੇਜਿਆ ਤੇ ਉਦੋਂ ਬਾਅਦ ਜਿਹੜੇ ਸੀਗੇ ਜੀ ਇੱਥੋਂ ਭੇਜ ਦਿੱਤੇ ਗਏ ਕਾਂਗਰਸ ਦੇ ਸਾਬਕਾ ਜਿਹੜੇ ਪ੍ਰਧਾਨ ਸੀ ਉਹਨਾਂ ਨੂੰ ਉਦੋਂ ਰਹਿ ਗਏ, ਔਰ ਹੁਣ ਜਿਹੜਾ ਉਹਨਾਂ ਨੂੰ ਚਾਂਸ ਸੀਗਾ ਕਿ ਇੱਕ ਜਿਹੜੀ ਸੀਟ ਆ ਉਹ ਖਾਲੀ ਹੋ ਰਹੀ ਆ, ਪਰ ਉੱਥੇ ਵੀ ਉਹਨਾਂ ਨੂੰ ਨਹੀਂ ਭੇਜਿਆ ਗਿਆ। ਕੈਪਟਨ ਸਾਹਿਬ ਨੇ ਕਹਿਤਾ ਜੀ ਕਿ ਹਾਈ ਕਮਾਂਡ ਨਹੀਂ ਮੰਨੀ ਮੈਂ ਉਹਦੇ ਵਿੱਚ ਜਿਹੜਾ ਉਹ ਕੀ ਕਰਾਂ, ਪਰ ਸੁਨੀਲ ਜਾਖੜ ਹੋਰਾਂ ਨੇ ਕਹਿੰਦੇ ਪਿਛਲੇ ਦਿਨੀ ਜਿਹੜੇ ਨਾਵਾਂ ਦੀ ਲਿਸਟ ਆ ਉਹ ਕਾਂਗਰਸ ਦੇ ਅੰਦਰੋਂ ਕਿਸੇ ਤਰੀਕੇ ਨਾਲ ਹਾਸਲ ਕਰ ਲਈ, ਔਰ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਸੁਨੀਲ ਜਾਖੜ ਹੋਰਾਂ ਦੀ ਨਾਮ ਜਿਹੜਾ ਰਿਕਮੈਂਡ ਕਰਕੇ ਭੇਜਿਆ ਹੀ ਨਹੀਂ ਸੀ। ਕਾਂਗਰਸ ਨੂੰ ਕਿ ਕਿਤੇ ਉਹ ਦੂਜੇ ਪਾਸੇ ਜਿਹੜਾ ਉਹ ਨਾ ਜਾਂਦੇ ਹੋਣ, ਭਾਵ ਕਿ ਆਮ ਆਦਮੀ ਪਾਰਟੀ ਵਾਲੀ ਸਾਈਡ ਦੇ ਉੱਤੇ। ਹੁਣ ਸੁਨੀਲ ਜਾਖੜ ਹੋਰਾਂ ਨੇ ਸਿੱਧੇ ਜਿਹੇ ਢੰਗ ਦੇ ਨਾਲ ਹਮਲਾ ਜਿਹੜਾ ਇੱਕ ਵਾਰੀ ਫੇਰ ਬੋਲ ਦਿੱਤਾ ਜਿਹੜੇ, ਔਰ ਉਹਨਾਂ ਨੇ ਇੱਕ ਕਿਸਮ ਦੇ ਨਾਲ ਨਿਸ਼ਾਨਾ ਜਿਹੜਾ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਉੱਤੇ ਲਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਆ। ਉਹਨਾਂ ਨੇ ਅਮਰਿੰਦਰ ਸਿੰਘ ਦਾ ਨਾਂ ਲਏ ਬਿਨਾਂ ਸੰਸਦ ਦੇ ਵਿੱਚ ਕਿਸਾਨੀ ਮਾਮਲਿਆਂ ਤੇ ਕਾਂਗਰਸੀ ਸੰਸਦ ਮੈਂਬਰਾਂ ਦੀ ਭੂਮਿਕਾ ਦੇ ਉੱਤੇ ਸਵਾਲ ਜਿਹੜਾ ਉਹ ਚੁੱਕ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਸਰਕਾਰੀ ਭਾਅ ਬਾਰੇ ਦਿੱਤੇ ਬਿਆਨ ਦੇ ਮੁੱਦੇ ਦੇ ਉੱਤੇ ਕੇਂਦਰੀ ਖੇਤੀ ਮੰਤਰੀ ਰਾਧਾ ਮੋਹਨ ਸਿੰਘ ਦੇ ਅਸਤੀਫੇ ਦੀ ਜਿਹੜੀ ਉਹ ਮੰਗ ਕੀਤੀ ਆ। ਸੁਨੀਲ ਜਾਖੜ ਹੋਰਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਆ ਕਿ ਜਿਹੜੇ ਇੱਥੋਂ ਪੰਜਾਬ ਤੋਂ ਚੁਣੇ ਹੋਏ ਨੇ ਉਹਨਾਂ ਨੇ ਇਹ ਜਿਹੜਾ ਨਹੀਂ ਮੁੱਦਾ ਉਠਾਇਆ। ਇਹ ਕਿਹਾ ਜਾ ਰਿਹਾ ਕਿ ਬਾਕੀਆਂ ਦੇ ਨਾਲ ਤਾਂ ਸ਼ਾਇਦ ਉਹਨਾਂ ਨੂੰ ਬਹੁਤੀ ਮੁਸ਼ਕਲ ਨਹੀਂ ਹੈਗੀ, ਪਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨਾਲ ਉਹਨਾਂ ਨੂੰ ਮੁਸ਼ਕਲ ਹੈ। ਸੁਨੀਲ ਜਾਖੜ ਹੋਰੀ ਅਜਿਹੇ ਨੇਤਾ ਨਹੀਂ ਹੈਗੇ ਜਿਹੜੇ ਤਾਬੜਤੋੜ ਜਿਹੜੇ ਹਮਲੇ ਕਰਨ ਵਾਲੇ ਜਾਂ ਫਿਰ ਇੱਕਦਮ ਜਿਹੜਾ ਉਹ ਤੈਸ਼ ਦੇ ਵਿੱਚ ਆ ਕੇ ਜਿਹੜਾ ਸਵਾਲ ਖੜੇ ਕਰਨ ਵਾਲੇ, ਉਹਨਾਂ ਨੂੰ ਠੰਡੇ ਸਿਆਣੇ ਆਗੂ ਵਜੋਂ ਜਿਹੜਾ ਉਹ ਜਾਣਿਆ ਜਾਂਦਾ। ਉਹਨਾਂ ਦਾ ਇਹ ਠੰਡ ਪੁਣਾ ਜਿਹੜਾ ਸੀਗਾ ਉਹ ਕਾਂਗਰਸ ਨੂੰ ਵਾਹਵਾ ਭਾਰੀ ਪਿਆ, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਹੁੰਦੇ ਆ ਉਹਨਾਂ ਨੇ ਵਿਰੋਧੀ ਧਿਰ ਵਾਲਾ ਜਿਹੜਾ ਉਹ ਜਿਹੜਾ ਹਮਲਾਵਰ ਰੁੱਖ ਹੁੰਦਾ ਉਹ ਕਦੀ ਅਪਣਾਇਆ ਨਹੀਂ, ਜਿਹੜਾ ਅੱਜ ਸ਼ਾਇਦ ਕਾਂਗਰਸ ਨੂੰ ਕਿਤੇ ਨਾ ਕਿਤੇ ਜਿਹੜਾ ਉਹ ਭੁਗਤਣਾ ਪੈ ਰਿਹਾ। ਜੇ ਸਵਾਲ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਖੜੇ ਹੁੰਦੇ ਨੇ ਤੇ ਸਵਾਲ ਸੁਨੀਲ ਜਾਖੜ ਹੋਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਜਿਹੜਾ ਉਹ ਖੜੇ ਹੁੰਦੇ ਨੇ, ਪਰ ਉਹਨਾਂ ਨੇ ਇੱਕ ਕਿਸਮ ਦੇ ਨਾਲ ਇੱਕ ਇਸ਼ਾਰਾ ਜਿਹੜਾ ਉਹ ਕਰ ਦਿੱਤਾ ਕਿ ਉਹ ਨਾਰਾਜ਼ ਨੇ ਤੇ ਇਹ ਨਾਰਾਜ਼ਗੀ ਉਹਨਾਂ ਦੀ ਸ਼ਾਇਦ ਵੱਡੇ ਰੂਪ ਦੇ ਵਿੱਚ ਕਿਤੇ ਸਾਹਮਣੇ ਆ ਸਕਦੀ ਹੈ। ਅਗਲੀ ਗੱਲ ਕਰੀਏ ਪੰਨੂ ਜੀ ਵੀ ਪੰਜਾਬ ਸਰਕਾਰ ਨੇ ਬਠਿੰਡੇ ਦਾ ਖਜ਼ਾਨਾ ਕੀਤਾ ਖਾਲੀ। ਦੇਖੋ ਹੁਣ ਸ਼ਹਿਰਾਂ ਵੱਲ ਨੂੰ ਜਿਹੜਾ ਉਹ ਆ ਗਿਆ ਸਾਰੀ ਕਹਾਣੀ, ਔਰ ਇਹ ਵੀ ਇਹ ਪਤਾ ਲੱਗਿਆ ਕਿ ਜਿਹੜੀ ਬਠਿੰਡਾ ਵਿਕਾਸ ਅਥਾਰਟੀ ਹੈ ਉਹਦੇ ਖਜ਼ਾਨੇ ਨੂੰ ਹੱਥ ਜਿਹੜਾ ਉਹ ਸਰਕਾਰ ਨੇ ਪਾ ਲਿਆ। ਸੰਗਤ ਦਰਸ਼ਨ ਪ੍ਰੋਗਰਾਮਾਂ ਦੇ ਵਿੱਚ ਅਥਾਰਟੀ ਦੇ ਫੰਡ ਜਿਹੜੇ ਉਹ ਵਰਤੇ ਜਾਣ ਲੱਗੇ ਆ। ਇਹ ਫੰਡ ਸਿੱਧੇ ਜਿਹੜੇ ਡਿਪਟੀ ਕਮਿਸ਼ਨਰਾਂ ਨੂੰ ਦਿੱਤੇ ਜਾ ਰਹੇ ਨੇ, ਔਰ VIP ਹਲਕਿਆਂ ਨੂੰ ਇਹ ਫੰਡ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਆ।
ਬਠਿੰਡਾ ਵਿਕਾਸ ਅਥਾਰਟੀ ਤੋਂ 34 ਕਰੋੜ ਦੇ ਫੰਡ ਜਿਹੜਾ ਜੀ ਉਹ ਲਏ ਜਾਣ ਨੂੰ ਸਰਕਾਰੀ ਪ੍ਰਵਾਨਗੀ ਮਿਲ ਚੁੱਕੀ ਹੈ। ਅਥਾਰਟੀ ਨੇ 4 ਜ਼ਿਲ੍ਹਿਆਂ ਨੂੰ ਪਹਿਲੀ ਕਿਸ਼ਤ ਦੇ ਵਜੋਂ 15 ਕਰੋੜ ਰੁਪਈਏ ਜਾਰੀ ਜਿਹੜੇ ਕਰਤੇ ਨੇ ਔਰ ਡਿਟੇਲ ਦੇ ਮੁਤਾਬਕ ਬਠਿੰਡਾ ਵਿਕਾਸ ਅਥਾਰਟੀ ਦੇ ਖਜ਼ਾਨੇ ਦੇ ਵਿੱਚ ਕਰੀਬ 45 ਕਰੋੜ ਦੇ ਫੰਡ ਸੀਗੇ ਜਿਹਦੇ ਵਿੱਚੋਂ 15 ਕਰੋੜ ਰੁਪਈਏ ਜਾਰੀ ਕੀਤੇ ਜਾ ਚੁੱਕੇ ਨੇ। ਦੂਜੀ ਕਿਸ਼ਤ ਵਜੋਂ 19 ਕਰੋੜ ਰੁਪਈਏ ਹੋਰ ਜਿਹੜੇ ਆ ਉਹ ਜਾਰੀ ਕੀਤੇ ਜਾਣੇ ਨੇ। ਅਥਾਰਟੀ ਦੇ ਕੋਲੇ ਸਿਰਫ 11 ਕਰੋੜ ਦੇ ਫੰਡ ਜਿਹੜੇ ਉਹ ਬਾਕੀ ਬਚਣੇ ਨੇ। ਅਥਾਰਟੀ ਨੇ ਸ਼ਹਿਰੀ ਪਲਾਟ ਵੇਚ ਕੇ ਪੈਸਾ ਇਕੱਠਾ ਕੀਤਾ ਸੀਗਾ ਤੇ ਪਲਾਟਾਂ ਦੀਆਂ ਕਿਸ਼ਤਾਂ ਦਾ ਵੀ ਪੈਸਾ ਆਇਆ ਸੀਗਾ। ਅਥਾਰਟੀ ਆਪਣੇ ਤੌਰ ਦੇ ਉੱਤੇ ਕੋਈ ਅਰਬਨ ਸਟੇਟ ਹੁਣ ਵਿਕਸਿਤ ਨਹੀਂ ਕਰ ਰਹੀ। ਵਿਧਾਨ ਸਭਾ ਚੋਣਾਂ ਸਿਰ ਤੇ ਹੋਣ ਕਰਕੇ ਸਰਕਾਰ ਨੇ ਹੋਰ ਫੰਡ ਮੰਗ ਲਏ ਨੇ ਤਾਂ ਕਿ ਅਥਾਰਟੀ ਦਾ ਖਜ਼ਾਨਾ ਭੁੰਜੇ ਲੱਗ ਜਾਵੇ ਜੀ। ਪੰਜਾਬ ਸਰਕਾਰ ਦਾ ਫੈਸਲਾ ਹੋਣ ਕਰਕੇ ਅਧਿਕਾਰੀ ਹੱਥੋਂ ਜਿਹੜੇ ਪੈਸੇ ਆ ਉਹ ਜਾਰੀ ਕਰ ਰਹੇ ਨੇ। ਇਹ ਵੀ ਜਿਹੜਾ ਜੀ ਸਾਹਮਣੇ ਆ ਰਿਹਾ ਹੈ ਕਿ ਇਹ ਬਠਿੰਡੇ ਤੋਂ ਸ਼ੁਰੂਆਤ ਕੀਤੀ ਗਈ ਆ, ਜਿਹੜੀਆਂ ਬਾਕੀ ਅਥਾਰਟੀਜ਼ ਨੇ ਸ਼ਹਿਰਾਂ ਦੀਆਂ ਉਹਨਾਂ ਵਾਲੇ ਪਾਸੇ ਨੂੰ ਵੀ ਹੁਣ ਜਿਹੜੀ ਆ ਜੀ ਉਹ ਸਰਕਾਰ ਹੌਲੀ ਹੌਲੀ ਆਊਗੀ ਸੰਗਤ ਦਰਸ਼ਨ ਦੀ ਆੜ ਦੇ ਵਿੱਚ ਜੀ। ਜੀ ਜੀ ਭਾਈ ਬਲਬੀਰ ਸਿੰਘ ਹੁਣਾਂ ਨੇ ਆਖਿਆ ਵੀ ਬਦਲੀ ਰੋਕੋ ਨਹੀਂ ਤਾਂ ਉਹ ਸਾਰਾ ਕੁਛ ਜਿਹੜਾ ਜੀ ਚੜਾ ਦੇਣਗੇ ਗੁਰਦੁਆਰਾ ਸਾਹਿਬ। ਆਈ ਥਿੰਕ ਇਹ ਮਸਲਾ ਜਿਹੜਾ ਜੀ ਉਹ ਚੱਲੀ ਜਾ ਰਿਹਾ ਪਿਛਲੇ ਦਿਨਾਂ ਤੋਂ ਸ਼ੁਰੂ ਹੋਇਆ ਜਿਹੜਾ ਸਰੋਪਾ ਉਹ ਵਿਵਾਦ ਸੀਗਾ ਜੀ ਔਰ ਇਹ ਸਰੋਪਾ ਜਿਹੜਾ ਸੀਗਾ ਜੀ ਇਹ ਬਲਬੀਰ ਸਿੰਘ ਹੋਰਾਂ ਨੇ ਦੇਣ ਤੋਂ ਨਾ ਕਰ ਦਿੱਤੀ ਸੀਗੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਜੀ। ਉਹੀ ਨੇ ਭਾਈ ਬਲਬੀਰ ਸਿੰਘ ਹੋਰੀ ਅਰਦਾਸੀ ਸਿੰਘ ਜਿਹਨਾਂ ਨੇ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਸਰੋਪਾ ਜਿਹੜਾ ਸੀਗਾ ਉਹ ਦੇਣ ਤੋਂ ਨਾ ਕੀਤੀ ਸੀ। ਉਦੋਂ ਉਹਨਾਂ ਦੀ ਸਜ਼ਾ ਇਹ ਲਾਈ ਗਈ ਸੀਗੀ ਕਿ ਉਹਨਾਂ ਨੂੰ ਟੀਵੀ ਜਿਹੜੀ ਕਵਰੇਜ ਆ ਉਹ ਤੋਂ ਪਾਸੇ ਕਰ ਦਿੱਤਾ ਗਿਆ ਸੀ, ਭਾਵ ਕਿ ਜਦੋਂ ਟੀਵੀ ਚੱਲਦਾ ਗੁਰਬਾਣੀ ਜਿਹੜੀ ਆਉਂਦੀ ਆ ਉਦੋਂ ਉਹ ਕੈਮਰੇ ਦੇ ਸਾਹਮਣੇ ਨਹੀਂ ਆ ਸਕਦੇ। ਇਹ ਬੜੀ ਅਜੀਬ ਸਜ਼ਾ ਸੀਗੀ। ਹੁਣ ਉਹਨਾਂ ਦੀ ਬਦਲੀ ਜਿਹੜੀ ਆ ਜੀ ਉਹ ਮਾਛੀਵਾੜੇ ਦੇ ਵਿੱਚ ਕੀਤੀ ਗਈ ਆ। ਉਹਨਾਂ ਨੇ ਆਪਣੀ ਡਿਊਟੀ ਨਹੀਂ ਸੰਭਾਲੀ, ਉਹਨਾਂ ਨੇ ਅਪੀਲ ਜਿਹੜੀ ਆ ਜੀ ਕੀਤੀ ਆ ਕਿ ਇੱਕ ਵਾਰੀ ਫਿਰ ਉਹਨਾਂ ਦੀ ਬਦਲੀ ਦੇ ਫੈਸਲੇ ਦੇ ਉੱਤੇ ਮੁੜ ਕੇ ਜਿਹੜੀ ਆ ਜੀ ਉਹ ਗੌਰ ਕੀਤੀ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਉਹਨਾਂ ਦੀ ਬਦਲੀ ਜਿਹੜੀ ਆ ਉਹ ਨਹੀਂ ਰੁਕਦੀ ਤਾਂ ਉਹਨਾਂ ਦੇ ਜਿੰਨੇ ਸਾਰੇ ਬਕਾਏ ਨੇ ਜੀ ਉਹ ਹਰਿਮੰਦਰ ਸਾਹਿਬ ਭੇਟ ਜਿਹੜਾ ਜੀ ਉਹ ਕਰ ਦੇਣਗੇ। ਜਿਹੜੇ ਕਾਂਗਰਸ ਦੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਜਿਹੜਾ ਮਾਈਕ ਸਹਾਇਤਾ ਦੇ ਵਜੋਂ ਉਹਨਾਂ ਨੂੰ ਜਿਹੜਾ 84,000 ਰੁਪਈਏ ਦਾ ਚੈੱਕ ਦਿੱਤਾ ਸੀਗਾ ਉਹਨਾਂ ਨੇ ਉਹ ਨਹੀਂ ਲਿਆ ਜੀ ਔਰ ਉਹਨਾਂ ਨੇ ਉਹ ਚੈੱਕ ਜਿਹੜਾ ਗੁਰੂ ਘਰ ਦੇ ਵਿੱਚ ਭੇਟ ਕਰ ਦਿੱਤਾ। ਇਹ ਕਿਹਾ ਕਿ ਇਉਂ ਉਹਨਾਂ ਨੂੰ ਜਿਹੜਾ ਜੀ ਪੈਸਾ ਨਹੀਂ ਜਿਹੜਾ ਜੀ ਉਹ ਚਾਹੀਦਾ ਜੀ। ਉਹਨਾਂ ਨੇ ਇਹ ਵੀ ਕਿਹਾ ਜੀ ਕਿ ਉਹਨਾਂ ਦੀ ਸਮੁੱਚੀ ਸੇਵਾ ਦੇ ਫੰਡ ਜਿਹਦੇ ਵਿੱਚ ਪ੍ਰੋਵੀਡੈਂਟ ਫੰਡ ਗ੍ਰੈਚੁਟੀ ਤੇ ਹੋਰ ਜਿਹੜੇ ਭੱਤੇ ਸ਼ਾਮਲ ਨੇ ਉਹ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਜੀ ਉਹ ਭੇਟ ਕਰ ਦੇਣਗੇ ਔਰ ਕਿਸੇ ਅਰਦਾਸੀਏ ਕੋਲੋਂ ਇਸ ਸੰਬੰਧੀ ਅਰਦਾਸ ਜਿਹੜੀ ਇਹਨਾਂ ਦੀ ਉਹ ਕਰਵਾ ਦਿੱਤੀ ਜਾਊਗੀ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਦੀਆਂ ਦੋਵੇਂ ਸ਼ਰਤਾਂ ਮਨਜ਼ੂਰ ਨਹੀਂ ਤੇ ਫਿਰ ਪੰਥ ਦੇ ਸੇਵਾਦਾਰ ਦੇ ਨਾਲ ਹੋਏ ਧੱਕੇ ਲਈ ਪੰਥ ਅੱਗੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਹੁਰੀ ਜਿਹੜੇ ਦੀ ਉਹ ਜਵਾਬਦੇਹ ਹੋਣਗੇ, ਜਿਹੜੇ ਕਿ ਇੱਕ ਵੀਡੀਓ ਦੇ ਵਿੱਚ ਸ਼ਰੇਆਮ ਜਿਹੜਾ ਜੀ ਇਹ ਕਹੀ ਜਾਂਦੇ ਆ ਕਿ ਮੈਂ ਵੇਖੂੰਗਾ ਕਿ ਕਿਵੇਂ ਜਿਹੜਾ ਜੀ ਉੱਥੇ ਡਿਊਟੀ ਨਹੀਂ ਸੰਭਾਲਦਾ, ਉਹਨੇ ਡਿਊਟੀ ਨਾ ਸੰਭਾਲੀ ਤੇ ਉਹਨੂੰ ਜਿਹੜਾ ਜੀ ਉਹ ਸਸਪੈਂਡ ਕਰ ਦਿੱਤਾ ਜਾਊਗਾ। ਲੱਗਦਾ ਨਹੀਂ ਕਿ ਇਸ ਚੀਜ਼ ਦਾ ਕੋਈ ਅਸਰ ਬਹੁਤ ਵੱਡਾ ਜਿਹੜਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਪਊਗਾ। ਉਹਦਾ ਕਾਰਨ ਜਿਹੜਾ ਜੀ ਸਾਰੇ ਹੀ ਜਾਣਦੇ ਨੇ, ਜਦੋਂ ਹੋਮੇ ਜਿਹੜੀ ਇਹਨਾਂ ਦੀ ਉਹ ਸਭ ਤੋਂ ਮੋਹਰੇ ਰੱਖ ਕੇ ਜਿਹੜੀ ਜੀ ਫੈਸਲੇ ਲਏ ਜਾਣ। ਆਈ ਥਿੰਕ ਇੱਕ ਧਾਰਮਿਕ ਸੰਸਥਾ ਜਿਹਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਜਿਹੜਾ ਨਾ ਜੀ ਉਹ ਕਿਹਾ ਜਾ ਰਿਹਾ, ਉਹਨੂੰ ਚਲਾਇਆ ਇੱਕ ਡਿਕਟੇਟਰ ਦੇ ਤਰੀਕੇ ਦੇ ਨਾਲ ਜਿਹੜਾ ਜੀ ਉਹ ਜਾ ਰਿਹਾ। ਧਾਰਮਿਕ ਹੋਣਾ ਤੇ ਫਿਰ ਇਸ ਕਿਸਮ ਦੀ ਜਿਹੜੀ ਡਿਕਟੇਟਰਸ਼ਿਪ ਹੈ ਉਹ ਕਿਤੇ ਵੀ ਬਰਦਾਸ਼ਤ ਜਿਹੜੀ ਉਹ ਨਹੀਂ ਹੋ ਰਹੀ, ਪਰ ਜਿਹੜੇ ਚਲਾਉਣ ਵਾਲੇ ਨੇ ਜੀ ਉਹਨਾਂ ਦੀ ਸਿਹਤ ਦੇ ਉੱਤੇ ਕਿਸੇ ਚੀਜ਼ ਦਾ ਕੋਈ ਅਸਰ ਨਹੀਂ ਹੋ ਰਿਹਾ ਜੀ ਹਾਲ ਦੀ ਘੜੀ। ਜੀ ਜੀ ਅਤੇ ਜੇ ਆਪਾਂ ਅਗਲੀ ਗੱਲ ਕਰੀਏ ਵੀ ਨੀਲਗਾਉਂ ਦੇ ਸ਼ਿਕਾਰ ਨੂੰ ਲੈ ਕੇ ਦੋ ਕੇਂਦਰੀ ਮੰਤਰੀ ਆਹਮੋ ਸਾਹਮਣੇ। ਐਕਚੁਲੀ ਦੇਖੋ ਇਹ ਬੀਜੇਪੀ ਦੇ ਵਿੱਚ ਜਿਹੜੀ ਆ ਉਹ ਗੱਲ ਤੁਰੀ ਆ, ਕਿਉਂਕਿ ਸ਼ਾਇਦ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਉਹਨੇ ਸਮਝਿਆ ਕਿ ਜਿਹੜਾ ਕਿਸਾਨਾਂ ਦਾ ਉਜਾੜਾ ਆ ਉਹ ਇਸ ਵੇਲੇ ਜਿਹੜੇ ਅਵਾਰਾ ਡੰਗਰ ਨੇ ਉਹ ਬਹੁਤ ਜਿਹੜਾ ਜੀ ਉਹ ਕਰ ਰਹੇ ਨੇ। ਇਸ ਮਸਲੇ ਦੇ ਉੱਤੇ ਹੁਣ ਦੋ ਮੰਤਰੀਆਂ ਦੇ ਜਿਹੜੇ ਆ ਜੀ ਉਹ ਸਿੰਘ ਫਸੇ ਆ, ਪ੍ਰਕਾਸ਼ ਜਾਵੜੇਕਰ ਤੇ ਮੇਨਕਾ ਗਾਂਧੀ। ਜਿਹੜਾ ਜੀ ਐਕਚੁਲੀ ਜਾਨਵਰਾਂ ਦੇ ਹੱਕਾਂ ਦੇ ਵਿੱਚ ਦਮ ਭਰਨ ਵਾਲੀ ਮੇਨਕਾ ਗਾਂਧੀ ਜਿਹੜੀ ਹੈ ਜੀ ਉਹਨੇ ਵਾਤਾਵਰਨ ਤੇ ਜੰਗਲਾਤ ਮੰਤਰਾਲੇ ਦੇ ਉੱਤੇ ਜਾਨਵਰਾਂ ਨੂੰ ਮਾਰਨ ਦੇ ਲੋਭ ਦਾ ਸ਼ਿਕਾਰ ਹੋਣ ਦਾ ਦੋਸ਼ ਜਿਹੜਾ ਜੀ ਉਹ ਲਾਇਆ। ਐਕਚੁਲੀ ਮਸਲਾ ਕੀ ਹੈ ਜੀ ਕਿ ਪਿਛਲੇ ਦਿਨੀ ਬਿਹਾਰ ਦੇ ਵਿੱਚ ਜਿਹੜੀਆਂ ਨੀਲ ਗਾਵਾਂ ਨੇ ਜਿਹਨਾਂ ਨੂੰ ਹਿੰਦੀ ਚ ਰੋਜਾ ਵੀ ਕਹਿੰਦੇ ਆ, ਇਹਨਾਂ ਨੂੰ ਮਾਰੇ ਜਾਣ ਦੇ ਉੱਤੇ ਮੇਨਕਾ ਗਾਂਧੀ ਨੇ ਸਖ਼ਤ ਇਤਰਾਜ਼ ਜਿਹੜਾ ਜੀ ਉਹ ਪ੍ਰਗਟ ਕੀਤਾ।
ਬਿਹਾਰ ਦੇ ਵਿੱਚ ਬੀਤੇ ਹਫ਼ਤੇ ਦੇ ਦੌਰਾਨ 200 ਜਾਨਵਰਾਂ ਨੂੰ ਗੋਲੀ ਜਿਹੜੀ ਆ ਜੀ ਉਹ ਮਾਰੀ ਗਈ ਆ। ਇਹਦੇ ਵਾਸਤੇ ਸ਼ੂਟਰ ਜਿਹੜੇ ਆ ਜੀ ਉਹ ਹਾਇਰ ਕੀਤੇ ਗਏ ਆ। ਉਹਨੇ ਹੁਣ ਜਿਹੜੀ ਮੇਨਕਾ ਗਾਂਧੀ ਆ ਜੀ ਉਹ ਕਹਿੰਦੀ ਆ ਇਹ ਜਾਨਵਰਾਂ ਦਾ ਕਤਲੇਆਮ ਆ। ਜਿਹੜੇ ਵਾਤਾਵਰਨ ਮੰਤਰਾਲੇ ਦੇ ਵੱਲੋਂ ਵੱਖ ਵੱਖ ਸੂਬਿਆਂ ਨੂੰ ਜਿਹੜੀਆਂ ਚਿੱਠੀਆਂ ਲਿਖ ਕੇ ਕਿਹਾ ਜਾ ਰਿਹਾ ਕਿ ਉਹ ਮਾਰੇ ਜਾਣ ਵਾਲੇ ਜਾਨਵਰਾਂ ਦੀ ਸੂਚੀ ਦੇਣ ਤਾਂ ਕਿ ਉਹਨਾਂ ਨੂੰ ਇਹਦੀ ਇਜਾਜ਼ਤ ਜਿਹੜੀ ਆ ਜੀ ਉਹ ਦਿੱਤੀ ਜਾ ਸਕੇ। ਜਾਵੜੇਕਰ ਨੇ ਦਾਅਵਾ ਇਹ ਵੀ ਕਿਹਾ ਜੀ ਕਿ ਇਸ ਤਰ੍ਹਾਂ ਕਾਨੂੰਨ ਮੁਤਾਬਕ ਹੀ ਜਿਹੜਾ ਜੀ ਉਹ ਕੀਤਾ ਜਾ ਰਿਹਾ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਇਸ ਮਾਮਲੇ ਨੂੰ ਮੋਦੀ ਸਰਕਾਰ ਦੇ ਮੰਤਰੀਆਂ ਦੇ ਵਿੱਚ ਤਾਲਮੇਲ ਦੀ ਜਿਹੜੀ ਆ ਜੀ ਉਹ ਘਾਟ ਦੱਸਿਆ। ਸਵਾਲਾਂ ਦਾ ਸਵਾਲ ਇਹ ਆ ਜੀ ਕਿ ਇਹ ਦੋ ਜਾਣੇ ਜਿਹੜੇ ਆ ਜੀ ਉਹ ਬਹਿਸ ਬਸਈਆ ਤਾਂ ਕਰ ਰਹੇ ਆ ਪਰ ਕਿਤੇ ਵੀ ਇਹ ਗੱਲ ਜਿਹੜੀ ਆ ਜੀ ਸਾਹਮਣੇ ਨਹੀਂ ਉਭਾਰ ਰਹੇ ਕਿ ਇਹਦੇ ਵਿੱਚ ਕਿਸਾਨਾਂ ਦਾ ਜਿਹੜੇ ਅਵਾਰਾ ਡੰਗਰ ਨੇ ਉਹਨਾਂ ਦਾ ਨੁਕਸਾਨ ਕਿੰਨਾ ਪਿਛਲੇ ਸਾਲਾਂ ਦੇ ਦੌਰਾਨ ਜਿਹੜਾ ਹੋਇਆ ਤੇ ਅੱਜ ਜਿਹੜਾ ਜੀ ਉਹ ਕਿੰਨਾ ਨੁਕਸਾਨ ਹੋ ਰਿਹਾ। ਜੇ ਬਾਕੀ ਸੂਬਿਆਂ ਦੀ ਗੱਲ ਕਰ ਲਈਏ ਜਿਹਦੇ ਵਿੱਚ ਪੰਜਾਬ ਵੀ ਜੇਕਰ ਆ ਜਾਵੇ ਤਾਂ ਰੋਜ਼ ਸੜਕ ਦੇ ਉੱਤੇ ਹੁੰਦੇ ਹਾਦਸਿਆਂ ਦੇ ਵਿੱਚ ਕਿੰਨੇ ਇਹ ਡੰਗਰ ਜਿਹੜੇ ਆ ਜੀ ਉਹ ਜ਼ਿੰਮੇਵਾਰ ਨੇ? ਕੀ ਉਹ ਮਨੁੱਖਾਂ ਦਾ ਕਤਲੇਆਮ ਨਹੀਂ ਜੀ? ਜੀ ਜੀ ਬਿਲਕੁਲ, ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਬਲਤੇਜ ਬੰਨੂ ਜੀ, ਤੁਸੀਂ ਇਹਨਾਂ ਖਬਰਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ। ਅਤੇ ਜਾਣ ਤੋਂ ਪਹਿਲਾਂ ਅੱਜ ਨਾਮਾ ਕਿ ਵੀਰ ਦਵਿੰਦਰ ਤੇ ਗਏ ਜਗਮੀਤ ਜਿੱਦਾਂ ਰੁੱਸਿਆ ਸੁਣੀ ਦਾ ਜਾਖੜ ਸੁਲੀਨ ਵੀ ਆ। ਵੀਰ ਦਵਿੰਦਰ ਤੇ ਗਏ ਜਗਮੀਤ ਜਿੱਦਾਂ ਰੁੱਸਿਆ ਸੁਣੀ ਦਾ ਜਾਖੜ ਸੁਨੀਲ ਮੀਆਂ, ਥੋੜੇ ਬਹੁਤ ਇਸ਼ਾਰੇ ਹਨ ਬਾਹਰ ਨਿਕਲੇ, ਆਉਣ ਵਾਲੀ ਹੈ ਬਾਕੀ ਤਫਸੀਲ ਮੀਆਂ। ਕੁਰਸੀ ਖੋਹੀ ਕਪਤਾਨ ਜਦ ਬਾਜਵੇ ਦੀ, ਉਦੋਂ ਹੋਈ ਕੋਈ ਸੁਣੀ ਦੀ ਡੀਲ ਮੀਆਂ, ਦਿੱਲੀ ਜਾਣ ਲਈ ਜਾਖੜ ਉਡੀਕਦਾ ਸੀ, ਪਿੱਛੋਂ ਹੋਇਆ ਨਾ ਗੁੱਡ ਹੈ ਫੀਲ ਮੀਆਂ। ਵਫਾਦਾਰੀ ਲਈ ਦਾਵਾ ਤਾਂ ਕਰਨ ਸਾਰੇ, ਨਿੱਜੀ ਹਿੱਤ ਨਹੀਂ ਕੋਈ ਵੀ ਛੱਡ ਸਕਦਾ ਜੀ। ਵਫਾਦਾਰੀ ਲਈ ਦਾਵਾ ਤਾਂ ਕਰਨ ਸਾਰੇ, ਨਿੱਜੀ ਹਿੱਤ ਨਹੀਂ ਕੋਈ ਵੀ ਛੱਡ ਸਕਦਾ, ਜਿਸ ਦੀ ਝੋਲੀ ਦੇ ਵਿੱਚ ਨਹੀਂ ਖੈਰ ਪੈਂਦੀ ਉਹੀ ਲੱਤ ਮੈਦਾਨ ਵਿੱਚ ਗੱਡ ਸਕਦਾ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਲਤੇਜ ਪੰਨੋ ਜੀ, ਤੁਸੀਂ ਸਾਡੇ ਨਾਲ ਜੁੜੇ, ਇਹਨਾਂ ਖਬਰਾਂ ਬਾਰੇ ਸਾਨੂੰ ਵਿਸਤਾਰ ਜਾਣਕਾਰੀਆਂ ਦਿੱਤੀਆਂ। ਅਗਲੇ ਬੁਲਟ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ। ਬਹੁਤ ਮਿਹਰਬਾਨੀ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਸੋ ਤੋ ਇੱਥੇ ਹੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਆ ਉਹ ਹੁਣ ਸਮਾਪਤ ਹੁੰਦਾ ਹੈ। ਹੁਣ ਮੈਨੂੰ ਰਾਜਕਨਵੀਰ ਸਿੰਘ ਨੂੰ ਵੀ ਇਜਾਜ਼ਤ ਦਿਓ, ਮੇਰੇ ਵੱਲੋਂ ਵੀ ਆਪ ਸਭ ਨੂੰ ਬਹੁਤ ਪਿਆਰ ਸਤਿਕਾਰ ਸਹਿਤ ਦੋਨੋਂ ਹੱਥ ਜੋੜ ਕੇ ਨਿੱਘੀ ਜਿਹੀ ਸਤਿ ਸ੍ਰੀ ਅਕਾਲ। ਜਿਉਂਦੇ ਵਾਸਤੇ ਰਹੋ, ਹੱਸਦੇ ਖੇਲਦੇ ਰਹੋ ਅਤੇ ਸੁਣਦੇ ਰਹੋ ਪੰਜਾਬੀ ਰੇਡੀਓ USA।